ਤੇ ਇਸ ਰੀਆਰਡਰ ਨੂੰ ਪਹਿਲਾਂ ਸਟਾਰਟ ਕਰਦੇ ਹਾਂ ਔਰ ਇਹ 'ਚ ਦੇਖ ਸਕਦੇ ਕਿੱਥੇ ਰਿਪੀਟਡ ਵਰਡਸ ਨੇ ਈਓਸ ਕੋਟਸ ਟਿਟੋਨੀਅਸ he she zeus eos titonius I think it's about eos and titonius okay ਇਹ ਇੰਟਰੋਡਕਸ਼ਨ ਨਹੀਂ ਹੋ ਸਕਦਾ ਤਿੰਨੋਂ ਇੰਟਰੋਡਕਸ਼ਨ ਨਹੀਂ ਹੋ ਸਕਦੇ ਬਚਿਆ ਕੀ ਇਹ ਕਿਉਂਕਿ ਇਹ ਹੀ ਨਾਲ ਸ਼ੁਰੂ ਹੁੰਦਾ ਹੈ ਸ਼ੀ ਨਾਲ ਸ਼ੁਰੂ ਹੁੰਦਾ ਹੈ ਬਟ ਨਾ Eos, the goddess of dawn, fell in love with a youth named Titonius, and the two spent many happy years together. Okay. But while Eos, being a goddess, retained her youth, Titonius began to age. There, Eos, Titonius, pair banda. He asked his beloved to grant him immortality. He read Titonius now. She couldn't do it on her own, so she pleaded his case with Zeus, the supreme deity. So she कौन है इथे वापस EOS ਦੀ ਗੱਲ ਹੋ ਰਹੀ ਹੈ ਤੇ ਆ ਰੀਆਰਡਰ ਇੱਕ ਬਹੁਤ ਹੀ ਸਟ੍ਰੇਟ ਫਾਰਵਰਡ ਰੀਆਰਡਰ ਸੀਗਾ ਹੋਪਫੁਲੀ ਤੁਹਾਨੂੰ ਇਹ ਈਜ਼ੀ ਲੱਗਿਆ ਤੁਹਾਨੂੰ ਸਮਝ ਆਇਆ there you go ਠੀਕ ਹੈ ਸੋ ਇੱਕ ਸਟ੍ਰੇਟ ਫਾਰਵਰਡ ਰੀਆਰਡਰ ਸੀ ਐਂਡ ਮੇਕ ਸ਼ੋਰ ਕਿ ਜਦੋਂ ਤੁਸੀਂ ਰੀਆਰਡਰਸ ਕਰੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਕਿਮ ਐਂਡ ਸਕੈਨ ਕਰੋ ਹੋਰ ਵਧੀਆ ਤਰੀਕੇ ਨਾਲ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੋ